ਅੱਜ ਤੋਂ ਤਕਰੀਬਨ 8 ਸਾਲ ਪਹਿਲਾਂ ਸਾਊਦੀ ਅਰੇਬੀਆ ਇੱਕ ਰੋਬੋਟ ਨੂੰ ਸਿਟੀਜ਼ਨਸ਼ਿਪ ਪ੍ਰੋਵਾਈਡ ਕਰਦਾ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਇਹ ਰੋਬੋਟ ਦਾ ਨਾਮ ਹੁੰਦਾ ਹੈ ਸੋਫੀਆ। ਹਾਂਗਕਾਂਗ ਦੀ ਇੱਕ ਕੰਪਨੀ ਹੈਂਸਨ ਰੋਬੋਟਿਕਸ ਇਹਨੂੰ ਡਿਜ਼ਾਈਨ ਕਰਦੀ ਹੈ ਅਤੇ ਇਹ ਇੱਕ ਹਿਊਮੈਨੋਇਡ ਰੋਬੋਟ ਹੁੰਦਾ। ਹਿਊਮੈਨੋਇਡਸ ਉਹ ਹੁੰਦੇ ਨੇ ਜਿਹੜੇ ਹਿਊਮਨਸ ਵਾਂਗੂ ਵੇਖਦੇ ਨੇ, ਤੁਰਦੇ ਫਿਰਦੇ ਨੇ, ਇੰਟਰੈਕਟ ਕਰਦੇ ਨੇ। ਈਵਨ ਉਹਨਾਂ ਦੇ ਫੇਸ਼ੀਅਲ ਐਕਸਪ੍ਰੈਸ਼ਨਸ ਵੀ ਡਿਜ਼ਾਈਨ ਕੀਤੇ ਜਾਂਦੇ ਆ। ਕੁਝ ਸਮੇਂ ਬਾਅਦ ਸੋਫੀਆ ਨੂੰ ਜ਼ਿੰਬਾਬਵੇ ਵਿੱਚ ਵੀ ਲੈ ਕੇ ਜਾਇਆ ਜਾਂਦਾ ਅਤੇ ਉਹ ਹਿਊਮਨਸ ਨਾਲ ਇੰਟਰੈਕਟ ਕਰਦਾ। ਇਸ ਇਵੈਂਟ ਤੋਂ ਬਾਅਦ ਆਲ ਓਵਰ ਦਾ ਵਰਲਡ ਇੰਟਰਨੈਸ਼ਨਲ ਲੈਵਲ ਤੇ ਕਈ ਸਾਰੇ ਐਥੀਕਲ ਸਵਾਲ ਜਿਹੜੇ ਉਹ ਚੁੱਕੇ ਜਾਂਦੇ ਨੇ। ਇਹ ਪੁੱਛਿਆ ਜਾਂਦਾ ਹੈ ਕਿ ਹਿਊਮਨ ਅਤੇ ਇੱਕ ਮਸ਼ੀਨ ਦੇ ਵਿੱਚ ਜਿਹੜਾ ਫਰਕ ਹੈ, ਜਿਹੜੀ ਬਹੁਤ ਬਰੀਕ ਲਾਈਨ ਹੈ, ਉਹ ਕਿਤੇ ਨਾ ਕਿਤੇ ਬਲੈਂਡ ਹੁੰਦੀ ਨਜ਼ਰ ਆਉਂਦੀ ਹੈ, ਬਲਰ ਹੁੰਦੀ ਨਜ਼ਰ ਆਉਂਦੀ ਹੈ। ਅੱਜ ਇਹਨਾਂ ਰੋਬੋਟਸ ਨੂੰ ਜਿਹੜੀ ਚੀਜ਼ ਪਾਵਰ ਕਰਦੀ ਹੈ, ਸੋਰਸ ਹੈ ਜਿਹੜਾ, ਉਹ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ। ਆਪਾਂ ਆਪਣੀ ਲਾਈਫ ਵਿੱਚ, ਡੇਲੀ ਰੂਟੀਨ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਰੈਗੂਲਰਲੀ ਯੂਜ਼ ਕਰਨ ਲੱਗ ਪਏ ਆ। ਭਾਵੇਂ ਉਹ ਚੈਟ ਜੀਪੀਟੀ ਹੋਏ, ਭਾਵੇਂ ਗੂਗਲ ਮੈਪਸ ਹੋਣ, ਸਪੋਟੀਫਾਈ ਜਾਂ ਯੂਟਿਊਬ ਦੇ ਸੁਜੈਸ਼ਨਸ ਹੋਣ। ਤੁਸੀਂ ਅਕਸਰ ਸੋਚਦੇ ਹੋਵੋਗੇ ਕਿ ਤੁਹਾਡਾ ਮੋਬਾਈਲ, ਤੁਹਾਡਾ ਫੋਨ ਕਿਵੇਂ ਸਮਝ ਜਾਂਦਾ ਜੋ ਵੀ ਤੁਸੀਂ ਕਹਿੰਦੇ ਹੋ, ਜਾਂ ਜਿਨ੍ਹਾਂ ਐਪਸ ਦੀ ਮੈਂ ਗੱਲ ਕੀਤੀ, ਯੂਟਿਊਬ ਜਾਂ ਸਪੋਟੀਫਾਈ, ਇਹ ਕਿਵੇਂ ਪ੍ਰੈਡਿਕਟ ਕਰ ਲੈਂਦੇ ਆ ਜਾਂ ਜਾਣ ਲੈਂਦੇ ਨੇ ਕਿ ਅਗਲਾ ਮਿਊਜ਼ਿਕ, ਅਗਲਾ ਗਾਣਾ, ਅਗਲੀ ਵੀਡੀਓ ਕਿਵੇਂ ਦੀ ਤੁਸੀਂ ਪਸੰਦ ਕਰੋਗੇ। ਇਹੀ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਕੰਮ ਹੁੰਦਾ, ਇਹੀ ਇਹਦਾ ਕਮਾਲ ਹੈ। ਇਹ ਇੰਟੈਲੀਜੈਂਸ ਹਿਊਮਨ ਇੰਟੈਲੀਜੈਂਸ ਵਾਂਗੂ ਹੀ ਡਿਜ਼ਾਈਨ ਕੀਤੀ ਗਈ ਹੈ ਐਂਡ ਬੇਸਿਕਲੀ ਆਪਾਂ ਕਹਿ ਸਕਦੇ ਹਾਂ ਮਸ਼ੀਨਸ ਨੂੰ ਸਿਖਾਇਆ ਗਿਆ। ਹਿਊਮਨਸ ਦੇ ਦੁਆਰਾ ਇਨਸਾਨਾਂ ਨੇ ਮਸ਼ੀਨਸ ਨੂੰ ਸਿਖਾਇਆ ਹੈ ਵੀ ਕਿਵੇਂ ਡਿਸੀਜ਼ਨ ਲੈਣਾ, ਕਿਵੇਂ ਕੈਲਕੂਲੇਸ਼ਨਸ ਕਰਨੀਆਂ। ਅਤੇ ਜਦੋਂ ਬਹੁਤ ਜ਼ਿਆਦਾ ਡਾਟਾ ਇਹਨਾਂ ਨੂੰ ਫੀਡ ਕੀਤਾ ਜਾਂਦਾ ਹੈ, ਇੱਕ ਪਰਟੀਕੂਲਰ ਇਨਪੁਟਸ ਦੇ ਆਊਟਪੁੱਟ ਦੱਸੇ ਜਾਂਦੇ ਨੇ, ਉਸ ਹਿਸਾਬ ਨਾਲ ਜਿਹੜਾ ਆਰਟੀਫਿਸ਼ੀਅਲ ਇੰਟੈਲੀਜੈਂਸ ਕੰਮ ਕਰਦਾ। ਇਸ ਪ੍ਰੋਸੈਸ ਨੂੰ, ਇੱਕ ਮਸ਼ੀਨ ਨੂੰ ਸਿਖਾਉਣਾ, ਇਸ ਚੀਜ਼ ਨੂੰ ਮਸ਼ੀਨ ਲਰਨਿੰਗ ਕਿਹਾ ਜਾਂਦਾ। ਅੱਜ ਆਰਟੀਫਿਸ਼ੀਅਲ ਇੰਟੈਲੀਜੈਂਸ ਨੈਰੋ ਆਰਟੀਫਿਸ਼ੀਅਲ ਇੰਟੈਲੀਜੈਂਸ ਮਤਲਬ ਸਟੇਜ 1 ਤੇ ਆ। ਇਸ ਤੋਂ ਬਾਅਦ ਆਏਗੀ ਜਨਰਲ ਆਰਟੀਫਿਸ਼ੀਅਲ ਇੰਟੈਲੀਜੈਂਸ, ਜਿਹੜੀ ਹੂਬਹੂ ਇਨਸਾਨ ਦੀਆਂ, ਹਿਊਮਨ ਦੀਆਂ ਕੋਗਨੀਟਿਵ ਕੈਪੈਸਿਟੀਜ਼ ਨੂੰ ਚੈਲੰਜ ਕਰੇਗੀ। ਜਨਰਲ ਆਰਟੀਫਿਸ਼ੀਅਲ ਇੰਟੈਲੀਜੈਂਸ ਹਾਲੇ ਤਾਂ ਥਿਓਰੈਟੀਕਲ ਹੈ, ਪਰ ਇਸ ਤੇ ਡਿਵੈਲਪਮੈਂਟ ਬਹੁਤ ਤੇਜ਼ੀ ਨਾਲ ਹੋ ਰਹੀ ਹੈ ਅਤੇ ਨੈਰੋ AI ਤੇ ਕੰਮ ਕੀਤਾ ਜਾ ਰਿਹਾ ਇਹਨੂੰ ਸਟਰੋਂਗ AI ਬਣਾਉਣ ਲਈ। that is ਜਨਰਲ ਆਰਟੀਫਿਸ਼ੀਅਲ ਇੰਟੈਲੀਜੈਂਸ। ਐਂਡ ਜਨਰਲ ਆਰਟੀਫਿਸ਼ੀਅਲ ਇੰਟੈਲੀਜੈਂਸ ਤੋਂ ਬਾਅਦ ਜਿਹੜੀ ਫਿਕਸ਼ਨਲ ਸਟੇਜ ਹੈ, ਉਹ ਹੈ ਸੁਪਰ AI ਦੀ, ਜਿਹੜੀ ਹਿਊਮਨਸ ਤੋਂ ਵੀ ਜ਼ਿਆਦਾ ਇੰਟੈਲੀਜੈਂਟ ਹੋਏਗੀ। ਐਂਡ ਹੁਣ ਤੱਕ ਤੇ ਜਿੰਨੇ ਵੀ ਇਹ ਮਾਡਲਸ ਨੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ, ਭਾਵੇਂ ਉਹ ਚੈਟ ਜੀਪੀਟੀ ਹੈ, ਡੀਪਸੀਕ ਹੈ, ਗਰੋਕ ਹੈ, ਜਾਂ ਹੋਰ ਜਿੰਨੇ ਵੀ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਬੇਸਡ ਸੌਫਟਵੇਅਰਸ ਨੇ, ਇਹ ਸਿਰਫ ਕੈਲਕੂਲੇਸ਼ਨਸ ਕਰ ਰਹੇ ਨੇ, ਇਹ ਸਿਰਫ ਇਨਪੁਟਸ ਦੇ ਆਊਟਪੁੱਟਸ ਦੇ ਰਹੇ ਨੇ। ਬਟ ਵਟ ਇਫ ਜੇ ਆਰਟੀਫਿਸ਼ੀਅਲ ਇੰਟੈਲੀਜੈਂਸ ਥਿਓਰੀਜ਼ ਕ੍ਰੀਏਟ ਕਰਨ ਲੱਗ ਜੇ, ਖੁਦ ਨੂੰ ਮੋਡੀਫਾਈ ਕਰਨ ਲੱਗ ਜੇ, ਜਾਂ ਐਥੀਕਲ ਡਿਸੀਜ਼ਨ ਲੈਣ ਲੱਗ ਜਾਏ, ਤੇ ਇੱਕ ਕਿੰਨਾ ਕੁ ਸੇਫ ਸਾਬਤ ਹੋ ਸਕਦਾ ਹੈ ਜਾਂ ਕਿੰਨਾ ਕੁ ਅਨਸੇਫ ਕਨਕਲੂਜਨਸ ਵੱਲ ਇਹ ਵੱਧ ਸਕਦਾ। ਅੱਜ ਐਲੋਨ ਮਸਕ ਦੀ ਜਿਹੜੀ ਕੰਪਨੀ ਹੈ ਟੈਸਲਾ, ਐਵੇਂ ਦੇ ਵੱਡੇ ਪਲੇਅਰਸ ਵੀ ਇਸ ਫੀਲਡ ਵਿੱਚ ਬਹੁਤ ਜ਼ਿਆਦਾ ਇਨਵੈਸਟਡ ਨੇ। ਪਿੱਛੇ ਜੇ ਟੈਸਲਾ ਨੇ ਓਪਟੀਮਸ ਨਾਮ ਦਾ ਇੱਕ ਹਿਊਮੈਨੋਇਡ ਤਿਆਰ ਕੀਤਾ। ਸਭ ਤੋਂ ਇੰਟੈਲੀਜੈਂਟ ਜਿਹੜਾ ਹੁਣ ਤੱਕ ਦਾ ਉਹ ਅਮੈਕਾ, ਜਿਹੜਾ ਇੰਜੀਨੀਅਰਡ ਆਰਟਸ ਨੇ ਡਿਜ਼ਾਈਨ ਕੀਤਾ। ਅਤੇ ਐਵੇਂ ਦੇ ਹੋਰ ਕਈ ਰੋਬੋਟਸ ਜਿਹੜੇ ਨੇ ਇਹ ਤਿਆਰ ਕੀਤੇ ਜਾ ਰਹੇ ਨੇ ਅਤੇ ਇਹਨਾਂ ਨੂੰ ਬਹੁਤ ਜ਼ਿਆਦਾ ਪਾਵਰਫੁਲ ਬਣਾਇਆ ਜਾ ਰਿਹਾ। ਤੋ ਇੱਥੇ ਇਹ ਬਹੁਤ ਵੱਡੇ ਸਵਾਲ ਜਿਹੜੇ ਉਹ ਪੈਦਾ ਹੁੰਦੇ ਨੇ ਕਿ ਵਟ ਇਫ ਜੇ ਆਪਾਂ ਇਹ ਸਿਸਟਮ ਕ੍ਰੀਏਟ ਕਰ ਰਹੇ ਹਾਂ, ਇੰਨਾ ਜ਼ਿਆਦਾ ਡਾਟਾ ਇੱਕ ਮਸ਼ੀਨ ਨੂੰ ਫੀਡ ਕਰ ਰਹੇ ਹਾਂ, ਜਿਹੜੀ ਖੁਦ ਦਾ ਨਿਊਰਲ ਨੈਟਵਰਕ ਬਣਾਉਣ ਦੇ ਕੈਪੇਬਲ ਹੈ, ਕਾਬਲੀਅਤ ਰੱਖਦੀ ਹੈ ਕਿ ਉਹ ਆਪ ਦਾ ਇੱਕ ਸੋਚਣ ਦਾ ਜਾਂ ਇੱਕ ਮਾਈਂਡ ਜਾਂ ਬ੍ਰੇਨ ਬਣਾ ਸਕੇ, ਦੈਨ ਕਿੱਥੇ ਜਾ ਕੇ ਇਹ ਚੀਜ਼ ਡੇਂਜਰਸ ਸਾਬਤ ਹੁੰਦੀ ਹੈ ਹਿਊਮਨਸ ਲਈ। ਆਓ ਸਮਝਦੇ ਹਾਂ। ਦੇਖੋ, ਜਦੋਂ ਹਿਊਮਨਸ ਨੇ ਆਪਣਾ ਬ੍ਰੇਨ ਡਿਵੈਲਪ ਕੀਤਾ ਐਵੋਲਿਊਸ਼ਨ ਨਾਲ, ਜਾਂ ਜੋ ਵੀ ਇਨਫੋਰਮੇਸ਼ਨ ਇਹ ਪ੍ਰੋਸੈਸ ਕਰਦਾ ਰਿਹਾ ਆਲ ਓਵਰ ਦ ਈਅਰਸ, ਜਿਹੜੀ ਕੰਪਲੈਕਸਿਟੀ ਸੀਗੀ, ਜਿਹੜਾ ਕੰਪਲੈਕਸ ਸਟਰਕਚਰ ਜਾਂ ਕੰਪਲੈਕਸ ਬਾਇਓਲੋਜੀਕਲ ਪ੍ਰੋਸੈਸਿਸ ਆਪਣੇ ਬ੍ਰੇਨ ਵਿੱਚ ਹੋ ਰਹੀਆਂ ਸੀਗੀਆਂ, ਉਹ ਇਸ ਹੱਦ ਤੱਕ ਵੱਧ ਚੁੱਕੀਆਂ ਸੀਗੀਆਂ ਕਿ ਆਪਣਾ ਜਿਹੜਾ ਬ੍ਰੇਨ ਦਾ ਪ੍ਰੀ ਫਰੰਟਲ ਕੋਰਟੈਕਸ ਹੈ, ਜਿਹੜਾ ਸਾਹਮਣੇ ਵਾਲਾ ਹਿੱਸਾ, ਇਹ ਇੰਨਾ ਡਿਵੈਲਪ ਹੋ ਗਿਆ ਕਿ ਇਹਨੇ ਸੈਲਫ ਅਵੇਅਰ ਜਾਂ ਸੈਲਫ ਅਵੇਅਰਨੈਸ ਦਾ ਇਜਾਦ ਕੀਤਾ। ਮਤਲਬ ਇਨਸਾਨ ਖੁਦ ਬਾਰੇ ਜਾਣਨ ਲੱਗਾ। ਪਹਿਲੀ ਵਾਰ ਇਨਸਾਨ ਨੇ ਇਹ ਸਵਾਲ ਕੀਤੇ ਕਿ ਮੈਂ ਕੌਣ ਹਾਂ, ਜਾਂ ਆਪਣੇ ਥੋਟਸ ਬਾਰੇ, ਆਪਣੇ ਇਮੋਸ਼ਨਸ ਬਾਰੇ ਸੋਚਣਾ ਸ਼ੁਰੂ ਕੀਤਾ। ਸਾਇੰਟਿਸਟ ਇਹ ਕਹਿੰਦੇ ਨੇ ਕਿ ਜਦੋਂ ਇੰਨੀ ਜ਼ਿਆਦਾ ਇਨਫੋਰਮੇਸ਼ਨ ਬ੍ਰੇਨ ਪ੍ਰੋਸੈਸ ਕਰਨ ਲੱਗ ਪਿਆ ਸੀਗਾ, ਉਦੋਂ ਇੱਕ ਤਰ੍ਹਾਂ ਦਾ
ਅਲੱਗ ਪਰਸਪੈਕਟਿਵ, ਅਲੱਗ ਇੱਕ ਫਰੇਮਵਰਕ ਚਾਹੀਦਾ ਸੀਗਾ ਇਸ ਯੂਨੀਵਰਸ ਨੂੰ ਸਮਝਣ ਲਈ। ਸੋ ਆਪਣੇ ਬ੍ਰੇਨ ਨੇ ਇੱਕ ਅਲੱਗ ਐਂਟੀਟੀ, ਇੱਕ ਈਗੋ, ਇੱਕ ਸੈਲਫ ਜਿਹੜਾ ਉਹ ਕ੍ਰੀਏਟ ਕਰਤਾ ਅਤੇ ਹਿਊਮਨਸ ਜਿਹੜੇ ਨੇ ਉਹ ਬਹੁਤ ਜ਼ਿਆਦਾ ਕੌਨਸ਼ੀਅਸ ਹੋ ਗਏ। ਉਹ ਹਿਊਮਨਸ ਜਿਹੜੇ ਨੇ ਅੱਜ ਫੂਡ ਚੇਨ ਦੇ ਟੌਪ ਤੇ ਨੇ। ਸਭ ਤੋਂ ਜ਼ਿਆਦਾ ਐਡਵਾਂਸਡ ਸਪੀਸ਼ੀਜ਼ ਜਿਹੜੀ ਹੈ ਉਹ ਅੱਜ ਹਿਊਮਨਸ ਦੀ ਹੈ, ਸਿਰਫ ਸੈਲਫ ਅਵੇਅਰਨੈਸ ਕਰਕੇ, ਸਿਰਫ ਇਸ ਬ੍ਰੇਨ ਕਰਕੇ। ਸੋ ਕੁਛ ਐਵੇਂ ਦਾ ਹੀ ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਅਗਲੇ ਕੁਝ ਸਾਲਾਂ ਤੱਕ ਹੋ ਸਕਦਾ। ਕਿਉਂ? ਕਿਉਂਕਿ ਜਦੋਂ ਤੁਸੀਂ ਬਹੁਤ ਜ਼ਿਆਦਾ ਡਾਟਾ ਇਸ ਮਸ਼ੀਨ ਨੂੰ, ਇਸ ਸਾਰੀ ਦੀ ਸਾਰੀ ਇੰਟੈਲੀਜੈਂਸ ਨੂੰ ਫੀਡ ਕਰੋਗੇ। ਅੱਜ ਐਨਵੀਡੀਆ ਦਾ GPU, ਮੇਬੀ ਉਹਦਾ ਨਾਮ AU100 ਕਰਕੇ ਆ, ਉਹ ਇੱਕ ਸੈਕਿੰਡ ਵਿੱਚ ਮੋਰ ਦੈਨ 300 ਟ੍ਰਿਲੀਅਨ ਕੈਲਕੂਲੇਸ਼ਨਸ ਜਾਂ ਕੰਪਿਊਟੇਸ਼ਨਸ ਕਰਨ ਦੇ ਕਾਬਲ ਹੈ। ਸੋ ਜਦੋਂ ਤੁਸੀਂ ਇੰਨਾ ਕੰਪਲੈਕਸ ਮੈਕੈਨਿਜ਼ਮ, ਇੰਨਾ ਪਾਵਰਫੁਲ ਮੈਕੈਨਿਜ਼ਮ ਕਿਸੇ ਨੌਨ ਲਿਵਿੰਗ ਨੂੰ, ਕਿਸੇ ਵਰਚੁਅਲ ਐਂਟੀਟੀ ਨੂੰ ਫੀਡ ਕਰ ਰਹੇ ਹੋ, ਦੈਨ ਹਾਈ ਪੋਸੀਬਿਲਿਟੀ ਹੈ ਕਿ ਇੱਕ ਇਨਫੋਰਮੇਸ਼ਨ ਲੈਵਲ ਤੋਂ ਬਾਅਦ, ਇੱਕ ਇਨਫੋਰਮੇਸ਼ਨ ਵਿਡਥ ਤੋਂ ਬਾਅਦ, ਉਹ ਸਪੈਕਟਰਮ ਤੋਂ ਬਾਅਦ ਇਹ ਸੈਲਫ ਕੌਨਸ਼ੀਅਸ ਜਾਂ ਸੈਲਫ ਅਵੇਅਰ ਹੋ ਸਕਦਾ। ਇੱਕ ਮੂਵੀ ਆਈ ਸੀਗੀ ਕੁਝ ਸਾਲ ਪਹਿਲਾਂ, ਟਰਮੀਨੇਟਰ, ਉਹਦੇ ਵਿੱਚ ਕੁਝ ਐਵੇਂ ਦਾ ਹੀ ਸ਼ੋਅ ਕੀਤਾ ਗਿਆ ਸੀਗਾ, ਜਿਹਦੇ ਵਿੱਚ ਸਕਾਈਨੈਟ ਇੱਕ ਵਰਚੁਅਲ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ ਹੁੰਦਾ ਜਿਹੜਾ ਸੈਲਫ ਅਵੇਅਰ ਹੋ ਜਾਂਦਾ। ਅਤੇ ਸਾਇੰਟਿਸਟ ਵੀ ਇਹ ਮੰਨਦੇ ਨੇ, ਇੰਜੀਨੀਅਰਸ ਵੀ ਇਹ ਮੰਨਦੇ ਨੇ ਕਿ ਜਦੋਂ ਇੱਕ ਸਿਸਟਮ ਨੂੰ ਬਹੁਤ ਜ਼ਿਆਦਾ ਕੰਪਲੈਕਸਿਟੀ ਦੇ ਥਰੂ ਓਵਰ ਦਾ ਪੀਰੀਅਡ ਆਫ ਟਾਈਮ ਕੰਪਲੈਕਸ ਇਨਫੋਰਮੇਸ਼ਨ ਕਰੈਕ ਕਰਦਾ ਰਹਿੰਦਾ, ਸਮਝਦਾ ਰਹਿੰਦਾ, ਤੇ ਬਹੁਤ ਵੱਡੀ ਪੋਸੀਬਿਲਿਟੀ ਹੈ ਕਿ ਉਹ ਸੈਲਫ ਅਵੇਅਰ ਜਿਹੜਾ ਹੋ ਸਕਦਾ। ਸੋ ਹੁਣ ਇੱਥੇ ਇਹ ਵੀ ਸਵਾਲ ਨੇ ਕਿ ਜੇ ਇੱਕ ਮਸ਼ੀਨ ਸੈਲਫ ਅਵੇਅਰ ਹੋ ਜਾਂਦੀ ਹੈ, ਜਾਗਰੂਕ, ਉਹਦੇ ਵਿੱਚ ਜਿਹੜੀ ਜਾਗਰੂਕਤਾ ਹੈ ਉਹ ਆ ਜਾਂਦੀ ਹੈ, ਤੇ ਕੀ ਉਹਨੂੰ ਆਪਾਂ ਸਿਰਫ ਐਜ਼ ਅ ਰੋਬੋਟ ਹੀ ਟਰੀਟ ਕਰਾਂਗੇ ਜਾਂ ਉਹ ਮੋਰ ਦੈਨ ਰੋਬੋਟਸ, ਕੁਝ ਹੋਰ ਐਂਟੀਟੀ, ਕੁਝ ਹੋਰ ਸਪੀਸ਼ੀਜ਼ ਨਿਕਲ ਕੇ ਆਏਗੀ? ਕੀ ਆਪਾਂ ਉਹਨੂੰ ਇਨਸਾਨ ਦੇ ਬਰਾਬਰ ਹੀ ਤਵੱਜੋ ਦੇਵਾਂਗੇ? ਸੋ ਐਵੇਂ ਦੇ ਕਈ ਸਵਾਲ ਜਿਹੜੇ ਨੇ ਆਲ ਓਵਰ ਦਾ ਵਰਲਡ ਫਿਲੋਸਫਰਸ ਜਾਂ ਸਾਈਕੋਲੋਜਿਸਟ ਜਾਂ ਸਾਇੰਟਿਸਟ ਜਿਹੜੇ ਉਹ ਉਠਾ ਰਹੇ ਨੇ। ਜਿਸ ਤਰ੍ਹਾਂ ਨਾਲ ਅੱਜ ਹਿਊਮਨ ਇੱਕ ਰਿਐਲਿਟੀ ਬਣਾ ਚੁੱਕਿਆ, ਇੱਕ ਵਰਚੁਅਲ ਰਿਐਲਿਟੀ ਐਂਡ ਐਕਚੁਅਲ ਰਿਐਲਿਟੀ ਤੋਂ ਦੂਰ ਹੋ ਚੁੱਕਿਆ, ਸੋਸ਼ਲ ਮੀਡੀਆ ਕਰਕੇ, ਇੰਟਰਨੈਟ ਕਰਕੇ, ਟੈਕਨੋਲੋਜੀ ਕਰਕੇ ਜਿਹੜੇ ਇਮੋਸ਼ਨਸ ਨੇ ਉਹ ਕਿਤੇ ਨਾ ਕਿਤੇ ਨੰਬ ਹੋ ਰਹੇ ਨੇ, ਫੀਲਿੰਗਸ ਜਿਹੜੀਆਂ ਉਹ ਨੰਬ ਹੋ ਰਹੀਆਂ। ਦੈਨ ਇੱਥੋਂ ਵੀ ਇਹ ਆਪਾਂ ਕਹਿ ਸਕਦੇ ਹਾਂ ਕਿ ਹਿਊਮਨ ਤੇ ਮਸ਼ੀਨ ਦੇ ਵਿੱਚ ਜਿਹੜਾ ਫਰਕ ਹੈ ਉਹ ਬਲਰ ਨਜ਼ਰ ਆਉਂਦਾ। ਇਹ ਵੀ ਪੋਸੀਬਿਲਿਟੀ ਹੈ ਕਿ ਜਿਸ ਹਿਸਾਬ ਨਾਲ ਇਨਸਾਨ ਨੇ ਅੱਜ ਤੱਕ ਜੋ ਵੀ ਇਨਵੈਂਟ ਕੀਤਾ, ਜੋ ਵੀ ਬਣਾਇਆ, ਉਹਨੂੰ ਐਜ਼ ਅ ਮੀਅਰ ਇਕਵਿਪਮੈਂਟ, ਐਜ਼ ਅ ਟੂਲ, ਐਜ਼ ਅ ਡਿਵਾਈਸ ਯੂਜ਼ ਕੀਤਾ ਇਸ ਯੂਨੀਵਰਸ ਨੂੰ ਹੋਰ ਗਹਿਰਾਈ ਨਾਲ ਸਮਝਣ ਲਈ। ਤੇ ਇੱਥੋਂ ਇਹ ਵੀ ਪਤਾ ਲੱਗਦਾ ਹੈ ਕਿ ਜੇ ਇਹ ਇੰਟੈਲੀਜੈਂਸ ਨੂੰ ਆਪਾਂ ਇੰਨਾ ਸਟਰੋਂਗ ਕਰ ਰਹੇ ਹਾਂ ਤੇ ਕਿਤੇ ਨਾ ਕਿਤੇ ਹਿਊਮਨ ਇੰਟੈਲੀਜੈਂਸ ਵੀ ਸਟਰੋਂਗ ਹੋਏਗੀ, ਕਿਉਂਕਿ ਇਹਨਾਂ ਦੀ ਹੈਲਪ ਨਾਲ ਆਪਾਂ ਇਹਨਾਂ ਨੂੰ ਐਜ਼ ਅ ਵੈਪਨ ਜਾਂ ਐਜ਼ ਅ ਟੂਲ ਯੂਜ਼ ਕਰਾਂਗੇ ਹੋਰ ਜ਼ਿਆਦਾ ਇਸ ਯੂਨੀਵਰਸ ਬਾਰੇ, ਇਸ ਬ੍ਰਹਿਮੰਡ ਬਾਰੇ ਜਾਣਨ ਲਈ। ਸੋ ਕਿਤੇ ਨਾ ਕਿਤੇ ਹਿਊਮਨ ਇੰਟੈਲੀਜੈਂਸ ਮੇ ਵੀ ਹਮੇਸ਼ਾ ਇਸ ਇੰਟੈਲੀਜੈਂਸ ਤੋਂ ਅੱਗੇ ਰਹੇਗੀ, ਬਟ ਇਹ ਹਜੇ ਵੀ ਫੋਰ ਸ਼ੋਰ ਨਹੀਂਗਾ, 50-50 ਹੈ, ਕਿਉਂਕਿ ਇੱਕ ਵੱਡਾ ਬ੍ਰੇਕ ਥਰੂ ਜੇ ਇਸ ਇੰਟੈਲੀਜੈਂਸ ਨੂੰ, ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਮਿਲ ਜਾਂਦਾ, ਉਹਨੂੰ ਸ਼ਟ ਡਾਊਨ ਕਰਨਾ ਜਾਂ ਉਹਨੂੰ ਕੰਟਰੋਲ 'ਚ ਰੱਖਣਾ ਕਿਸ ਹੱਦ ਤੱਕ ਪੋਸੀਬਲ ਹੋ ਸਕਦਾ, ਇਹ 'ਤੇ ਵੀ ਕਈ ਸਵਾਲ ਜਿਹੜੇ ਉਹ ਪੈਦਾ ਹੁੰਦੇ ਨੇ। ਤੁਸੀਂ ਇਸ ਬਾਰੇ ਕੀ ਸਮਝਦੇ ਹੋ, ਕੀ ਸੋਚਦੇ ਹੋ, ਜ਼ਰੂਰ ਕਮੈਂਟ ਡਾਊਨ ਕਰਿਓ। ਅਤੇ ਤੁਹਾਨੂੰ ਕੀ ਲੱਗਦਾ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ ਆਉਣ ਵਾਲੇ ਸਮੇਂ ਵਿੱਚ ਹਿਊਮਨ ਇੰਟੈਲੀਜੈਂਸ ਨੂੰ ਸਰਪਾਸ ਕਰ ਪਾਏਗਾ ਜਾਂ ਨਹੀਂ?